बीते दिन ही पंजाब दे विच मान सरकार वालों यानी कि आम आदमी पार्टी की सरकार वालों पंचायतों को भंग कर दिता गया क्योंकि कुछ ही समय के पंचायती चोणा आने वालियां ने इस नूं लैके पिंडां दे सरपंचां वल्लों रोस प्रगट किया जा रहा। सरपंचां वल्लों बीते दिन ही BDOP दफ्तर दे विच इक मंग पत्र देण आउणा सी तां मंग पत्र देण नूं लैके उन्होंने इत्थों दे वर्कर यानी कि एक चौकीदार की कुटमार की रस्सी मच जाती पर बल नहीं जाता कि सरपंची दी जिहड़ी पंचायतां दा भंग हो गई पर उन्हां दी गुंडागर्दी का अक्ष इत्थे BDOP दफ्तर वेखण नूं मिलिया। उदण भरे शनिवार दा दिन छुट्टी सीगी जी जी तो उदन साहब वालों आर्डर थे भी दफ्तर खोलना नहीं गा दफ्तर बंद रखना जी। प्रदीप सरपंच गेट से चढ़िया हुआ है जी तो उन्होंने मैं वो गाला कटता जी मैंने पहला ही तो जो मैं गेट खोलिया मेरे थप्पड़ मारन लग गया जी। टांके भी लगे सिविल अस्पताल चो लवाए कि प्राइवेट सिविल हॉस्पिटल लवाए जी नहीं पहला मेरा कदम नहीं दाबता हुआ सरपंच जी उन्होंने कदम भी नहीं हुआ जी। ਆਹੀ ਆ BDO ਸਾਹਿਬ ਨੂੰ ਬੇਨਤੀ ਕੀਤੀ ਹੈ ਜੀ ਮੈਂ BDOP ਸਾਹਿਬ ਨੂੰ ਹਾਂਜੀ BDO ਸਾਹਿਬ ਨੂੰ ਜੀ ਬੇਨਤੀ ਕੀਤੀ ਆ ਵੀ ਜਿਹੜੀ ਮੇਰੀ ਬਦਨਾਮੀ ਹੋਈ ਆ ਥੱਪੜ ਮਾਰੇ ਆ ਪਰਚਾ ਕਰਾਇਆ ਜਾਵੇ ਜੀ ਇਹਨਾਂ ਦੇ ਇਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ ਹਾਂਜੀ ਠੀਕ ਹੈ ਜੀ ਹੁਣ बीते दिन ही पंजाब दे विच मान सरकार वालों यानी कि आम आदमी पार्टी की सरकार वालों पंचायतों को भंग कर दिता गया क्योंकि कुछ ही समय के पंचायती चोणा आने वाली ने इस नूं लैके पिंडां दे सरपंचां वालों रोस प्रगट किया जा रहा पर तुहानूं दस्सदे कि जगराओं के नेड़े पिंडां दे सरपंचां वालों बीते दिन ही BDOP दफ्तर के एक मंग पत्र देण आउणा सी तां मंग पत्र देण नूं लैके उन्होंने इत्थों दे वर्कर यानी कि एक चौकीदार की कुटमार की गई BDOP दफ्तर के जिहड़ा मुलाजम सीगा फोर क्लास के मुलाजम सी चौकीदार की कुटमार की गई जगराओं के नेड़े पिंडां दे सरपंचां वालों तो पूरी कहानी वास्ते असी उस मुलाजम नाल वीर नाल गलबात करांगे कि कारण की होया कि तुहाडी कुटमार ते कर नौबत आ गई तो इस तो बाद तुहानूं दस्सदे हां कि BDOP साहब नाल भी गलबात करांगे कि उन्हां दी मुलाजम की कुटमार हुई तो कार्रवाई हाले तक क्यों ढिल्ली चल रही है तो तुहानूं इह भी दस्स देणा कि इस तो बाद कोशिश करांगे जगराओं के मौजूदा MLA नाल भी गलबात करन दी कि इत्थों दे सरपंचां वल्लों क्योंकि कहिंदे हुंदे कि रस्सी मच जांदी पर बल नहीं जांदा कि सरपंची दीआं जिहड़ियां पंचायतां दा भंग हो गईआं पर उन्हां दी गुंडागर्दी दा अक्ष इत्थे BDOP दफ्तर वेखण नूं मिलिआ। पहलां पूरी कहानी वास्ते वीर नाल गलबात करदे मेरे सति श्री अकाल जी। सति श्री अकाल वीर की नाम आपणा? कुलदीप सिंह वीरे। कुलदीप सिंह कित्थों दे रहण वाले हो? लोकल जगराओं तों वीरे। लोकल जगराओं तों BDOP दफ्तर किन्ने टाइम तों सेवा कर रहे हो? 10 महीने हो गए। 10 महीने कच्चे भर्ती हुए? हाँ जी। नहीं डैडी की सर्विस। अच्छा डैडी फादर साहब की सर्विस। फादर साहब उस दिन की गल हुई सी पंचायती चोणा भंग होने तो बाद सरपंचां वालों मंग पत्र दिता जाना सी BDOP साहब ने? उदन भी शनिवार का दिन छुट्टी सीगी जी जी तो उदन साहब वालों आर्डर थे भी दफ्तर खोलना नहीं गा दफ्तर बंद रखना जी जी तो मैं अंदर बैठा सीगा जिंदे लागे जी चन्ना सरपंच सीगा गेट टप के अंदर आया जी जी मैनू कहिंदा वी गेट खोल मैं साहब नाल गल करा दे साहब नाल मैं गल कराती जी उन्हां दी मैं बाहर जदों गेट खोलने वास्ते आ रहा सी एक कुलदीप सरपंच गेट से चढ़िया हुआ है जी तो उन्होंने मैं वो गाला कटता जी मैंने पहला ही तो जो मैं उन्होंने गेट खोलिया मेरे थप्पड़ मारन लग गया जी थप्पड़ मार दिया इतने कड़ा कुड़ा बजे टांके लगे है जी मैं बाहर नूं चले गया जी बाहर मार्केट है सारी उत्थे मैंने थप्पड़ थुप्पड़ मारे जी उन्हें फिर बाहर मैंने लैके आया दोबारा दफ्तर भी जिंदे खोल फिर मैं जिंदे खोलते जी। अच्छा यानी कि तातों जबरी जिंदे खिलाए गए जिहड़े टांके भी लगे सिविल अस्पताल चो लवाए कि प्राइवेट सिविल हॉस्पिटल चो लवाए जी जी तुसीं MLR कटवाई जां नहीं? नहीं कटवाई नहीं जी। कारण की होया जदों बंदे दे कोई लड़ाई झगड़ा आउंदा तां सब तों पहलां सिविल अस्पताल दे विच MLR कटाई जांदी आ? मैं कटाई नहीं सीगी जी मैनूं ऐ सीगा वी कच्चा हैगा जी मैं मेरा गांह नौकरी दा बंदा जी केस भेजिआ होया जी केस ऑर्डर आउणे आ जी इस करके मैं ਤਾਂ ਕਰਕੇ ਨਹੀਂ ਕਟਾਈ ਸੀ ਜੀ ਕੋਈ ਪੁਲਿਸ ਵਾਲੇ ਕਾਰਵਾਈ ਕਰਵਾਉਣੀ ਨਹੀਂ ਸੀ ਜੀ। ਜੀ ਇਸ ਸੰਬੰਧੀ ਤੁਸੀਂ ਆਪਣੇ ਸੀਨੀਅਰ ਅਧਿਕਾਰੀ ਜਾਂ BDOP ਸਾਹਿਬ ਦੇ ਧਿਆਨ ਵਿੱਚ ਗੱਲ ਲਿਆਂਦੀ? ਹਾਂਜੀ ਪਤਾ ਜੀ ਉਹਨਾਂ ਨੂੰ। ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕਾਰਵਾਈ ਦਿੱਤੀ ਹੋਈ ਦਰਖਾਸਤ ਭੇਜੀ ਹੈ DSP ਦਫ਼ਤਰ ਜੀ ਮੈਂ ਫੜਾ ਕੇ ਆਇਆ ਜੀ MLA ਸਾਹਿਬ ਤੋਂ ਫੋਨ ਕਰਵਾ ਕੇ DSP ਦਫ਼ਤਰ ਫੜਾ ਕੇ ਆਇਆ ਜੀ। ਜੀ ਕਿੰਨੇ ਕੁ ਸਰਪੰਚ ਸੀ ਉਸ ਦਿਨ? ਸਰਪੰਚ ਤਾਂ ਸੀਗੇ 30-40 ਸੀਗੇ ਸਰਪੰਚ ਪਰ ਜਿਨ੍ਹਾਂ ਨੇ ਆਹ ਥੱਪੜ ਮਾਰੇ ਇਹ 2 ਜਣੇ ਸੀਗੇ ਜੀ ਕੁਲਦੀਪ ਅਤੇ ਇੱਕ ਚੰਨਾ ਸਰਪੰਚ ਜੀ। ਇਹ BDOP ਦਫ਼ਤਰ ਦੀਆਂ ਕੰਧਾਂ ਟੱਪ ਕੇ ਅੰਦਰ ਵੜੇ? ਹਾਂ ਇੱਕ ਸਕਲ ਚੰਨਾ ਆਇਆ ਸੀ ਅੰਦਰ ਟੱਪ ਕੇ ਜੀ ਪਹਿਲਾਂ ਬਾਅਦ ਮੈਂ ਗੇਟ ਖੋਲਿਆ ਵਾ ਉਦੋਂ ਅੰਦਰ ਆਇਆ ਜੀ। ਤੁਸੀਂ ਇਹਨਾਂ ਨੂੰ ਪੁੱਛਣਾ ਸੀ ਕਿ ਮੈਂ ਤਾਂ ਇੱਕ ਚੌਕੀਦਾਰ ਹਾਂ ਸੇਵਾਦਾਰ ਹਾਂ? ਸੁਣੀ ਨਹੀਂ ਜੀ ਗੱਲ ਮੇਰੀ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਮੇਰੀ ਉਹਦਾ ਗਾਲਾਂ ਕੱਢਦੇ ਸੀ ਜੀ ਗਾਲਾਂ ਹੀ ਕੱਢੀ ਗਏ ਮੈਨੂੰ ਜਦੋਂ ਮੈਂ ਕਿਹਾ ਵੀ ਭਾਈ ਗਾਲਾਂ ਨਾ ਕੱਢ ਉਹਨੇ ਥੱਪੜ ਮਾਰੇ ਜੀ ਮੇਰੇ ਜੀ। ਜਿਹੜੇ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇਸ ਮੁਲਾਜ਼ਮ ਦੇ ਮੱਥੇ ਦੇ ਉੱਪਰ ਵੀ ਟਾਂਕੇ ਲੱਗੇ ਹੋਏ ਆ ਜਦੋਂ ਹੱਥੋਂ ਪਾਈ ਹੋਏ ਸੀ ਤਾਂ ਦੱਸਣ ਦੇ ਮੁਤਾਬਕ ਇਹਨਾਂ ਦੇ ਕਿ ਸਰਪੰਚ ਵੱਲੋਂ ਕੜਾ ਮਾਰਿਆ ਗਿਆ ਮੇਰੇ ਮੱਥੇ ਦੇ ਵਿੱਚ ਕਿ ਇਹ ਜਾਣ ਬੁੱਝ ਕੇ ਮਾਰਿਆ ਗਿਆ ਕਿ ਵੈਸੇ ਲੜਦਿਆਂ ਤੋਂ ਬਚ ਗਿਆ ਕੁਛ
ਥੱਪੜ ਕੋਈ ਜਾਣ ਬੁੱਧ ਕੇ ਥੋੜੀ ਮਾਰਦਾ ਜੀ, ਥੱਪੜ ਕੋਈ ਹੁਣ ਉਹਨੇ ਮਾਰੇ ਆ, ਥੱਪੜ ਮਾਰਿਆ ਉਹਦੇ ਕੜਾ ਬੱਜਿਆ ਜੀ, ਕੜਾ ਬੱਜਿਆ ਹਾਂਜੀ ਸਰ। ਇਸ ਤੋਂ ਬਾਅਦ ਵੀ ਡੀ ਓ ਪੀ ਸਾਹਿਬ ਨੇ ਜਿਹੜੀ ਦਰਖਾਸਤ ਭੇਜੀ ਉਸ ਦੇ ਸੰਬੰਧ 'ਚ ਤੁਹਾਨੂੰ ਕਦੇ ਬੁਲਾਇਆ? ਨਹੀਂ ਨਹੀਂ ਜੀ, ਬੁਲਾਇਆ ਨਹੀਂ ਜੀ। ਕਿੰਨੇ ਦਿਨ ਹੋ ਗਏ ਦਰਖਾਸਤ ਦਿੱਤੀ ਨੂੰ? ਸ਼ਨੀਵਾਰ ਨੂੰ ਦੇ ਕੇ ਆਇਆ ਦਰਖਾਸਤ ਜੀ। ਜੀ ਹਾਲੇ ਤਾਂ ਦੋ ਤਿੰਨ ਦਿਨ ਹੀ ਹੋਏ ਜਾਣੇ। ਹਾਂਜੀ ਸਰ ਜੀ। ਇਹਨਾਂ ਦਾ ਸਾਰੀਆਂ ਸਰਪੰਚਾਂ ਦਾ ਵੇਰਵਾ ਪਾਇਆ ਕਿ ਜਿਨ੍ਹਾਂ ਨੇ ਕੁੱਟ ਮਾਰੀ? ਨਹੀਂ, ਜਿਨ੍ਹਾਂ ਨੇ ਕੁੱਟ ਮਾਰ ਕੀਤੀ ਉਹਨਾਂ ਦਾ ਹੀ ਪਾਇਆ ਜੀ। ਜਦੋਂ ਤੁਸੀਂ ਦਰਖਾਸਤ ਲੜੋਗੇ ਤਾਂ ਡੀ ਐਸ ਪੀ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਇਨਸਾਫ਼ ਮਿਲੇ? ਹਾਂਜੀ ਹਾਂਜੀ, ਜ਼ਰੂਰ ਮਿਲੇਗਾ ਜੀ। ਬਦਨਾਮੀ ਬਹੁਤ ਹੋਈ ਹੈ ਮੇਰੀ, ਸਾਰੀ ਮਾਰਕੀਟ 'ਚ ਬੇਇੱਜ਼ਤੀ ਹੋ ਗਈ ਜਿੱਥੇ ਥੱਪੜ ਮਾਰਿਆ ਜੀ। ਮੈਂ ਕੀ ਮੂੰਹ ਦਿਖਾਵਾਂ ਉਹਨਾਂ ਮੂਹਰੇ, ਦੱਸੋ ਜੀ। ਅੱਛਾ ਜੀ, ਜਿੱਥੇ ਬਾਹਰ ਜਾਂਦਾ ਮੈਂ ਦੁਕਾਨਾਂ 'ਤੇ, ਸਾਰੇ ਦਫ਼ਤਰ ਦੀਆਂ ਦੁਕਾਨਾਂ ਨੇ ਜਿਹੜੀਆਂ, ਕੀ ਮੂੰਹ ਦਿਖਾਵਾਂ ਉਹਨਾਂ ਨੂੰ, ਦੱਸੋ ਜੀ। ਇਹੀ ਮੈਂ ਐਮ ਐਲ ਏ ਨੂੰ ਕਿਹਾ ਜਿਹੜੀ ਮੇਰੀ ਬੇਇੱਜ਼ਤੀ ਹੋਈ ਆ। ਜਦੋਂ ਪਹਿਲਾਂ ਸਰਪੰਚ ਸਾਹਿਬ ਆਉਂਦੇ ਜਦੋਂ ਤੁਸੀਂ ਪਾਣੀ ਪੂਣੀ ਪਿਉਂਦੇ ਹੋਵੋਗੇ, ਉਦੋਂ ਵੀ ਤੁਹਾਨੂੰ? ਨਹੀਂ, ਪਹਿਲਾਂ ਮੇਰਾ ਕਦੇ ਨਹੀਂ ਰਾਬਤਾ ਹੋਇਆ ਸਰਪੰਚ ਨਾਲ ਜੀ, ਉਹਨਾਂ ਨਾਲ ਕਦੇ ਵੀ ਨਹੀਂ ਹੋਇਆ ਜੀ। ਅੱਛਾ ਜੀ, ਕਿਉਂਕਿ ਮੇਰੀ ਨਾਈਟ ਡਿਊਟੀ ਹੁੰਦੀ ਹੈ ਜੀ। ਅੱਛਾ, ਤੁਹਾਡੀ ਨਾਈਟ ਡਿਊਟੀ ਹੁੰਦੀ ਆ? ਨਹੀਂ, ਉਸ ਦਿਨ ਸ਼ਨੀਵਾਰ ਵਾਲੇ ਦਿਨ ਤਾਂ ਤੁਸੀਂ ਡੇ ਦੇ ਵਿੱਚ? ਛੁੱਟੀ ਵਾਲੇ ਦਿਨ ਮੇਰੀ ਡੇ ਡਿਊਟੀ ਹੁੰਦੀ ਹੈ ਜੀ। ਛੁੱਟੀ ਵਾਲੇ ਦਿਨ ਤੁਹਾਡੀ ਡੇ ਡਿਊਟੀ ਹੁੰਦੀ ਤੇ ਬਾਕੀ ਦਿਨ ਤੁਹਾਡੀ ਵਰਕਿੰਗ ਡੇ ਦੇ ਵਿੱਚ ਨਾਈਟ ਡਿਊਟੀ ਹੁੰਦੀ? ਹਾਂਜੀ ਸਰ ਜੀ। ਬਰਗੋ ਫਿਰ ਛੁੱਟੀ ਵਾਲੇ ਦਿਨ ਆਏ ਸੀ ਤਾਂ ਤੁਸੀਂ ਤਾਂ ਹੀ ਜਿੰਦੇ ਲਾਏ ਹੋਏ ਸੀ ਵੀ ਛੁੱਟੀ ਵਾਲੇ ਦਿਨ ਦਫ਼ਤਰ ਖੁੱਲਦਾ ਨਹੀਂਗਾ ਜੀ, ਤੇ ਵੀ ਡੀ ਓ ਪੀ ਸਾਹਿਬ ਬੈਠੇ ਨਹੀਂ ਸੀ? ਨਹੀਂ ਜੀ, ਨਹੀਂ ਛੁੱਟੀ ਸੀਗੀ ਜੀ। ਤੇ ਫਿਰ ਇਹਨਾਂ ਨੂੰ ਦੱਸ ਦੇਣਾ ਵੀ ਛੁੱਟੀ ਹੈ, ਮੈਂ ਮੰਗ ਪੱਤਰ ਦਿੱਤਾ ਜੀ, ਦੱਸਿਆ ਮੈਂ ਜੀ, ਗੱਲ ਹੀ ਨਹੀਂ ਸੁਣੀ ਮੇਰੀ ਉਹਨਾਂ ਨੇ ਜੀ, ਕੋਈ ਗੱਲ ਨਹੀਂ ਸੁਣੀ ਜੀ। ਉਹਦਾ ਗੇਟ ਟੱਪਣ ਤੱਕ ਜਾਂਦੇ ਸੀ, ਜਦੋਂ ਗੇਟ ਖੋਲਤਾ ਅੰਦਰ ਆ ਗਏ ਜੀ। ਯਾਨੀ ਕਿ ਪੰਚਾਇਤਾਂ ਭੰਗ ਹੋਣ ਦਾ ਗੁੱਸਾ ਤੁਹਾਡੇ 'ਤੇ ਲੱਗ ਗਿਆ? ਮੇਰੇ 'ਤੇ ਲੱਗ ਗਿਆ ਜੀ। ਜੀ, ਕੀ ਕਹਿਣਾ ਚਾਹੋਗੇ ਇਨਸਾਫ਼ ਵਾਸਤੇ? ਆਹੀ ਜਿਹੜੀ ਮੇਰੀ ਬਦਨਾਮੀ ਹੋਈ, ਆ ਕੇ ਮਾਫ਼ੀ ਮੰਗੇ ਜੀ। ਜੀ, ਬਸ ਇਹੀ ਆ ਜੀ। ਜੀ ਵੀ ਹੁਣ ਆਹੀ ਆ, ਬੀ ਡੀ ਓ ਸਾਹਿਬ ਨੂੰ ਬੇਨਤੀ ਕੀਤੀ ਹੈ ਜੀ ਮੈਂ। ਬੀ ਡੀ ਓ ਪੀ ਸਾਹਿਬ ਨੂੰ? ਹਾਂਜੀ, ਬੀ ਡੀ ਪੀ ਓ ਸਾਹਿਬ ਨੂੰ ਜੀ ਬੇਨਤੀ ਕੀਤੀ ਆ ਵੀ ਜਿਹੜੀ ਮੇਰੀ ਬਦਨਾਮੀ ਹੋਈ ਆ, ਥੱਪੜ ਮਾਰੇ ਆ, ਪਰਚਾ ਕਰਾਇਆ ਜਾਵੇ ਜੀ ਇਹਨਾਂ 'ਤੇ। ਇਹਨਾਂ 'ਤੇ ਪਰਚਾ ਦਰਜ ਹੋਣਾ ਚਾਹੀਦਾ? ਹਾਂਜੀ, ਠੀਕ ਹੈ ਜੀ। ਹੁਣੇ ਰਿਕਾਰਡਿੰਗ ਲਾ ਲਈ। ਹੈਲੋ ਬੀ ਡੀ ਓ ਪੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਪੱਤਰਕਾਰ ਮਨਜੀਤ ਸਿੰਘ ਰਾਣਾ ਗੱਲ ਕਰਾਂ, ਜਗਰਾਓਂ ਤੋਂ ਰੰਗਲਾ ਪੰਜਾਬ ਰੇਡੀਓ ਟੀਵੀ ਤੋਂ। ਹਾਂਜੀ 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 ਬਾਈ ਜੀ, ਬਾਈ ਜੀ ਕੀ ਹਾਲ ਆ? ਵਧੀਆ। ਬੀ ਡੀ ਓ ਪੀ ਸਾਹਿਬ, ਇੱਕ ਨਾ ਸ਼ਨੀਵਾਰ ਨੂੰ ਸਰਪੰਚਾਂ ਨੇ ਜਿਹੜੀਆਂ ਪੰਚਾਇਤਾਂ ਭੰਗ ਹੋਈਆਂ ਉਹਦੇ ਰੋਸ ਦੇ ਵਿੱਚ ਤੁਹਾਨੂੰ ਮੰਗ ਪੱਤਰ ਦੇਣ ਆਉਣਾ ਸੀ, ਅਤੇ ਉੱਥੇ ਵਿੱਚ ਇੱਕ ਤੁਹਾਡਾ ਮੁਲਾਜ਼ਮ ਸੀਗਾ, ਚੌਂਕੀਦਾਰ ਸੀ ਮੁੰਡਾ ਕੁਲਦੀਪ ਸਿੰਘ, ਉਸਦੀ ਕੁੱਟਮਾਰ ਕੀਤੀ ਗਈ ਸਰਪੰਚਾਂ ਵੱਲੋਂ। ਹਾਂਜੀ ਹਾਂਜੀ, ਬਿਲਕੁਲ ਕੀਤੀ ਗਈ ਜੀ। ਹਾਂਜੀ, ਉਸ ਸੰਬੰਧ ਵਿੱਚ ਅੱਜ ਮੈਂ ਉਸਦਾ ਪੱਖ ਨੌਜਵਾਨ ਦਾ ਲਿਆ ਸੀ ਅਤੇ ਮੈਂ ਖਬਰ ਲਾਣੀ ਸੀ ਉਸਦੇ ਸੰਬੰਧ ਵਿੱਚ ਤੁਹਾਡੇ। ਬਾਈ ਜੀ, ਪਤਾ ਕੀ ਹੈ ਜੀ, ਕੋਈ ਮੰਗ ਪੱਤਰ ਦੇਣ ਨਹੀਂ ਆਉਣਾ ਸੀ, ਸਾਨੂੰ ਮੰਗ ਪੱਤਰ ਦੇਣ ਦਾ ਕੀ ਫਾਇਦਾ ਆਈਡੀਆ ਜੀ? ਨੋਟੀਫਿਕੇਸ਼ਨ ਸਰਕਾਰ ਨੇ ਕੀਤੀ ਜੀ, ਸਰਕਾਰ ਨੇ ਭੰਗ ਕੀਤੀਆਂ, ਵੀਡੀਓ ਲੈਵਲ ਤੇ ਮੰਗ ਪੱਤਰ ਦੇਣ ਦਾ ਆਈਡੀਆ ਨਹੀਂ ਕੋਈ ਜੀ। ਇਹਨਾਂ ਨੰਬਰ 2 ਤੇ ਜੀ ਮੰਗ ਪੱਤਰ ਦੇਣ ਲਈ ਮੈਨੂੰ ਫੋਨ ਕਰਦੇ ਜੀ। ਇਹਦਾ ਨਿਦਾ ਜੋ ਮੇਰੇ ਚੌਂਕੀਦਾਰ 12 ਐਤਵਾਰ ਨੂੰ ਦਫ਼ਤਰ ਸਾਡਾ ਬੰਦ ਹੁੰਦਾ ਜੀ, ਇਹਨਾਂ ਨੇ ਮੈਨੂੰ ਨਹੀਂ ਫੋਨ ਕੀਤਾ ਵੀ ਤੁਸੀਂ ਖਿਲਾਓ, ਗੇਟ ਖਿਲਾਓ ਜੀ। ਚੌਂਕੀਦਾਰ ਨੂੰ ਇਹਨਾਂ ਨੇ ਕੰਧ ਡੱਬ ਕੇ ਉਹਦੇ ਚਾਰ ਨਾਲੇ ਕੁੱਟਿਆ ਜੀ, ਬਿਲਕੁਲ। ਮੈਨੂੰ ਇਹਨਾਂ ਨੇ ਕਾਲ ਨਹੀਂ ਕੀਤੀ ਵੀ ਤੂੰ ਬਾਈ ਖਿਲਾ ਦੇ, ਮੈਂ ਖਿਲਾ ਦਿੰਦਾ ਜੀ, ਇਹਨਾਂ ਨੂੰ ਬੈਠਣਾ ਸੀ ਇਹਨਾਂ ਨੇ। ਬਿਲਕੁਲ ਜੀ, ਇਹਨਾਂ ਨੇ ਕੰਧਾਂ ਡੱਬ ਕੇ ਗੁੰਡਾ ਕਰਦਾ, ਕੰਧਾਂ ਡੱਬ ਕੇ ਗੁੰਡਾਗਰਦੀ ਕਰਕੇ ਗਰੀਬ ਬੰਦਾ ਹੈ ਕਿ ਬਿਲਕੁਲ ਗਰੀਬ ਬੰਦਾ ਜਿਹਦਾ ਪਿਓ ਮਰਿਆ ਵਾ, ਇੱਥੇ ਚੌਂਕੀਦਾਰ ਸੀ ਜੀ, ਉਹਦੇ ਪਿਓ ਦੀ ਡੈਥ ਹੋ ਗਈ, ਆਪਦੇ ਪਿਓ ਦੀ ਥਾਂ ਦੇ ਉੱਤੇ ਅਜੇ ਉਹਨੂੰ ਨੌਕਰੀ ਨਹੀਂ ਮਿਲੀ ਜੀ। ਉਹ ਸਰ ਬੰਦਾ ਮੁਫ਼ਤ ਸੇਵਾ ਕਰ ਰਿਹਾ ਸੀ, ਉਹਨੂੰ ਕਹਿ ਰਿਹਾ ਯਾਰ ਤੂੰ ਸੇਵਾ ਕਰ ਲਾ, ਤੇਰੂ ਨੌਕਰੀ ਮਿਲ ਜਾਣੀ ਹੈ, ਤੇਰੀ ਅਸੀਂ ਹੈਲਪ ਕਰ ਦਿਆਂਗੇ ਜੀ। ਉਹ ਬੰਦਾ ਇੱਕ ਮੁਫ਼ਤ ਸੇਵਾ ਕਰ ਰਿਹਾ ਜੀ 24 ਘੰਟੇ ਜੀ। ਵੀਡੀਓ ਪੀ ਸਾਹਿਬ, ਤੁਹਾਡੇ ਸਟਾਫ ਵੱਲੋਂ ਤੁਹਾਡੇ ਸਟਾਫ ਦੀ ਕੁੱਟਮਾਰ ਹੋਈ, ਕੀ ਐਕਸ਼ਨ ਹੋਵੇਗਾ? ਐਸ ਡੀ ਐਸ ਪੀ ਸਾਹਿਬ ਕੋਲੇ ਦਰਖਾਸਤ ਵੀ ਚੱਲ ਰਹੀ ਆ। ਅਸੀਂ ਡੀ ਐਸ ਪੀ ਸਾਹਿਬ ਨੂੰ ਦਰਖਾਸਤ ਦਿੱਤੀ ਆ ਜੀ, ਤੇ ਹੁਣ ਮਰਜ਼ੀ ਆ ਜੀ ਸਰਕਾਰ ਡੀ ਐਸ ਪੀ ਸਾਹਿਬ ਦੀ ਕੀ ਕਾਰਵਾਈ ਕਰਦੇ ਆ ਜੀ। ਵੀਡੀਓ ਪੀ ਸਾਹਿਬ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਸਰ, ਥੈਂਕ ਯੂ, ਧੰਨਵਾਦ। ਹਾਂਜੀ ਸਰਪੰਚ ਸਾਹਿਬ ਗੱਲ ਕਰ ਰਹੇ, ਕੁਲਦੀਪ ਸਿੰਘ ਜੀ। ਹਾਂਜੀ ਸਰਪੰਚ ਸਾਹਿਬ, ਮੈਂ ਪੱਤਰਕਾਰ ਰਣਜੀਤ ਸਿੰਘ ਰਾਣਾ ਗੱਲ ਕਰ ਰਿਹਾ, ਰੰਗਲਾ ਪੰਜਾਬ ਰੇਡੀਓ ਟੀਵੀ ਤੋਂ, ਜਗਰਾਓਂ ਤੋਂ ਜੀ। ਹਾਂਜੀ ਸਰ, ਮੈਂ ਬੀਤੇ ਦਿਨੀ ਇੱਕ ਨਾ ਤੁਸੀਂ ਮੰਗ ਪੱਤਰ ਦੇਣ ਗਏ ਸੀ ਬੀ ਡੀ ਓ ਪੀ ਸਾਹਿਬ ਨੂੰ ਜਦੋਂ ਪੰਚਾਇਤਾਂ ਭੰਗ ਹੋਈਆਂ ਸੀ। ਨਹੀਂ ਜੀ, ਮੰਗ ਪੱਤਰ ਨਹੀਂ ਦੇਣ ਗਏ ਸੀਗੇ, ਮੀਟਿੰਗ ਸੀਗੀ। ਮੀਟਿੰਗ ਸੀਗੀ, ਪਰ ਛੁੱਟੀ ਵਾਲੇ ਦਿਨ ਕਿਹੜੀ ਮੀਟਿੰਗ ਹੁੰਦੀ ਭਾਜੀ? ਛੁੱਟੀ ਵਾਲੇ ਦਿਨ ਜੀ ਪੰਚਾਇਤਾਂ ਭੰਗ ਹੋਈਆਂ ਸੀਗੀਆਂ ਇਕਦਮ ਜੀ, ਸ਼ਨਿਚਰਵਾਰ ਦਾ ਦਿਨ ਸੀਗਾ ਜੀ, ਛੁੱਟੀ ਸੀਗੀ ਉਦਣ ਦਫ਼ਤਰ ਬੰਦ ਜੀ, ਤੇ ਜਿਹੜੇ ਸਾਡੇ ਹੈਗੇ ਜੀ ਪ੍ਰਧਾਨ ਜੀ ਜੀ, ਉਹਨਾਂ ਨੇ ਜਿਹੜਾ ਹੈਗਾ ਸੀਗਾ ਟਾਈਮ 10 ਵਜੇ ਦਾ ਬੀ ਡੀ ਓ ਦਫ਼ਤਰ ਦਾ ਹੀ ਦਿੱਤਾ ਸੀਗਾ ਜੀ ਭਾਜੀ। ਹਾਂਜੀ, ਤੇ ਚੌਂਕੀਦਾਰ ਦੀ ਕੁੱਟਮਾਰ ਵੀ ਕੀਤੀ ਗਈ ਇੱਕ ਤੁਹਾਡੇ ਵੱਲੋਂ, ਇੱਕ ਸਰਪੰਚ ਹੋਰ ਵੱਲੋਂ ਜੀ। ਹਾਂਜੀ ਗੱਲ ਇੱਦਾਂ ਸੀਗੀ ਜੀ, ਹਾਂਜੀ ਸੁਣ ਲਿਓ ਜੀ, 10 ਵਜੇ ਜੀ ਉੱਥੇ ਚਲੇ ਗਏ, 10 ਵਜੇ ਦਾ ਟਾਈਮ ਸੀਗਾ ਜੀ, 20 ਤੋਂ 25 ਸਰਪੰਚ ਉੱਥੇ ਇਕੱਠੇ ਹੋ ਗਏ ਜੀ, ਅਸੀਂ 40 ਦੁਕਾਨ ਤੇ ਹੀ ਬੈਠੇ ਰਹੇ ਹਾਂ ਜੀ, 12 ਵਜੇ ਤੋਂ ਉੱਪਰ ਹੋ ਗਿਆ ਸੀ ਟਾਈਮ ਜੀ, ਤੇ
ਨਾਥੂਰ ਵਾਲੇ ਜੀ, ਉਹ ਉਹਨਾਂ ਕੋਲ ਚੌਂਕੀਦਾਰ ਦਾ ਨੰਬਰ ਸੀਗਾ ਜੀ, ਉਹਨਾਂ ਨੇ ਦੋ ਤਿੰਨ ਵਾਰ ਇਹਨੂੰ ਫੋਨ ਲਾਇਆ ਵੀ ਗੇਟ ਖੋਲ ਦਿਓ ਜੀ, ਅਸੀਂ ਆਪਦੇ ਦਫ਼ਤਰ ਚ ਬਹਿਣਾ, ਤੇ ਇਹਨਾਂ ਨੇ ਜੀ ਗੇਟ ਖੋਲਿਆ ਨੀਗਾ, ਫਿਰ ਫੋਨ ਲਾਇਆ, ਫਿਰ ਇਹਨਾਂ ਨੇ ਜੀ ਸਵਿਚ ਆਫ ਕਰਕੇ ਚੌਂਕੀਦਾਰ ਨੇ ਆਪਣਾ ਸਵਿਚ ਆਫ ਕਰ ਲਈ, ਤੇ ਜਦੋਂ ਸਵਿਚ ਆਫ ਕਰ ਲਈ ਫਿਰ ਬਾਜਾ ਬੂਜਾ ਮਾਰਦੇ ਰਹੇ ਇਹਨਾਂ ਨੂੰ ਕਾਫੀ ਟਾਈਮ, ਇਹਨਾਂ ਨੇ ਗੇਟ ਨੀਗਾ ਖੋਲਿਆ ਜੀ। ਭਾਜੀ ਮੈਨੂੰ ਇੱਕ ਗੱਲ ਦੱਸਿਓ ਵੀ ਜਦੋਂ ਪੰਚਾਇਤਾਂ ਹੀ ਭੰਗ ਹੋ ਚੁੱਕੀਆਂ ਸੀ, ਸਰਕਾਰ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ, ਤਾਂ ਤੁਸੀਂ ਵੀਡੀਓ ਪੀ ਸਾਹਿਬ ਨੂੰ ਵੀ ਫੋਨ ਲਾ ਸਕਦੇ? ਮੈਂ ਵੀਡੀਓ ਪੀ ਸਾਹਿਬ ਨਾਲ ਗੱਲਬਾਤ ਕੀਤੀ, ਉਹ ਕਹਿੰਦਾ ਮੈਨੂੰ ਇਹ ਜਿਹਾ ਕੋਈ ਫੋਨ ਨਹੀਂ ਇਹਨਾਂ ਨੇ ਆਇਆ, ਮੈਨੂੰ ਫੋਨ ਕਰਦੇ ਮੈਂ ਦਰਵਾਜ਼ਾ ਖਿਲਾ ਦੇਣਾ ਸੀ। ਲਾਇਆ ਜੀ ਵੀਡੀਓ ਸਾਹਿਬ ਨੂੰ ਫੋਨ ਲਾਇਆ, ਜਿਹੜਾ ਆਪਣਾ ਬੂੜਾ ਸਿੰਘ ਚੇਅਰਮੈਨ ਨੇ ਉਹਨਾਂ ਨੇ ਲਾਇਆ ਜੀ, ਵੀਡੀਓ ਸਾਹਿਬ ਨੇ ਫੋਨ ਚੱਕਿਆ ਨੀਗਾ ਜੀ। ਬੂੜਾ ਸਿੰਘ ਆਪ ਚੇਅਰਮੈਨ ਆ ਜੀ? ਨਹੀਂ ਜੀ ਚੇਅਰਮੈਨ ਨਹੀਂ ਜੀ ਉਹ। ਹਾਂਜੀ ਨਹੀਂ ਤੁਸੀਂ ਚੇਅਰਮੈਨ ਕਹਿ ਰਹੇ ਨਾ, ਮੈਂ ਬਾਰ ਬਾਰ ਤਾਂ ਪੁੱਛਿਆ ਕਿਉਂਕਿ ਤੁਹਾਡੀ ਪਤਨੀ ਚੇਅਰਮੈਨ ਆ, ਬੂੜਾ ਸਿੰਘ ਆਪ ਚੇਅਰਮੈਨ ਨਹੀਂ ਹੈ ਜੀ। ਨਹੀਂ ਚੇਅਰਮੈਨ ਨਹੀਂ, ਉਹਨੇ ਵਾਈਫ ਚੇਅਰਮੈਨ ਹੈ, ਮੈਂ ਤਾਂ ਬੂੜਾ ਸਿੰਘ ਠੂਰ ਵਾਲੇ ਕਿਹਾ। ਅੱਛਾ ਅੱਛਾ ਬੂੜਾ ਸਿੰਘ, ਬੂੜਾ ਸਿੰਘ ਠੂਰ ਵਾਲੇ। ਪਰ ਵੀਡੀਓ ਪੀ ਸਾਹਿਬ ਨਾਲ ਗੱਲਬਾਤ ਕੀਤੀ, ਪਰ ਭਾਜੀ ਇੱਕ ਮੈਨੂੰ ਗੱਲ ਦੱਸੋ ਵੀ ਠੀਕ ਆ ਪੰਚਾਇਤ ਨਾਲ ਤੁਹਾਡਾ ਜੀ ਪੂਰੀ ਨਹੀਂ ਹੋਈ। ਅੱਛਾ ਉਦੋਂ ਬਾਅਦ ਜੀ ਬਾਜਾਂ ਬੂਜਾਂ ਮਾਰੀਆਂ ਕਾਫੀ ਟਾਈਮ, ਦੋ ਢਾਈ ਘੰਟੇ ਉੱਥੇ ਧੁੱਪੇ ਬਹਿਣ ਦੇ ਬਾਵਜੂਦ ਜੀ, ਮੈਨੂੰ ਥੋੜਾ ਬੁਖਾਰ ਵੀ ਆ, ਤੇ ਆਵਾਜ਼ਾਂ ਮਾਰੀਆਂ ਜੀ ਉਹਨੂੰ ਕਾਫੀ, ਉਹਨੇ ਨਹੀਂ ਖੋਲਿਆ ਗੇਟ, ਗੇਟ ਨਹੀਂ ਖੋਲਿਆ, ਤਾਂ ਇੱਕ ਸਰਪੰਚ ਤੇ ਇੱਕ ਉਹ ਬੂੜਾ ਸਿੰਘ ਉਹ ਗੇਟ ਟੱਪ ਕੇ ਅੰਦਰ ਚਲੇ ਗਏ। ਮੈਂ ਵੀ ਗੇਟ ਦੇ ਉੱਪਰ ਖੜਾ ਸੀਗਾ ਤੇ ਮੈਂ ਜਾਣ ਦੀ ਚੜ੍ਹਨ ਦੀ ਕੋਸ਼ਿਸ਼ ਕੀਤੀ ਤੇ ਮੈਂ ਰੁਕ ਗਿਆ, ਮੈਂ ਡੈਗੀ ਨਾ ਪਈਏ। ਉਦੋਂ ਬਾਅਦ ਜੀ ਉਹ ਚੌਂਕੀਦਾਰ ਨੂੰ ਅੰਦਰੋਂ ਲੈ ਆਏ, ਉਹ ਏਸੀ ਛੱਡੀ ਉਹਦੇ ਅੰਦਰ ਬੈਠਾ ਸੀਗਾ ਜੀ, ਚੇਅਰਮੈਨ ਵਾਲੇ ਕਮਰੇ ਚ ਹੀ ਏਸੀ ਛੱਡੀ ਬੈਠਾ ਸੀ, ਉਹਨੂੰ ਉੱਥੋਂ ਬਾਹਰ ਲਿਆਏ। ਬਾਹਰ ਲਿਆ ਕੇ ਉਹਨੇ ਕੀ ਕੀਤਾ, ਜਿਹੜਾ ਜਾਲੀ ਵਾਲਾ ਗੇਟ ਆ ਜਿੱਥੇ ਅੰਦਰ ਦਫ਼ਤਰ ਆ ਵੀਡੀਓ ਸਾਹਿਬ ਦਾ ਤੇ ਚੇਅਰਮੈਨ ਸਾਹਿਬ ਦਾ, ਉਹਦੇ ਬਾਹਰ ਇੱਕ ਗੇਟ ਲੱਗਿਆ ਹੋਇਆ, ਉਹਨਾਂ ਨੇ ਉਹ ਗੇਟ ਬੰਦ ਕਰਤਾ, ਲੌਕ ਕਰਤਾ, ਲੌਕ ਕਰਕੇ ਤੇ ਬਾਹਰਲਾ ਗੇਟ ਖੋਲਣ ਆਉਂਦੇ ਸੀ। ਮੈਂ ਕਿਹਾ ਯਾਰ ਅਸੀਂ ਧੁੱਪੇ ਖੜੇ ਆ, ਤੈਨੂੰ ਬਾਜਾਂ ਮਾਰੀ ਜਾਂਦੇ ਆ, ਤੇ ਉਹਨੇ ਗਾਲ ਕੱਢੀ, ਤੁਸੀਂ ਭੈਣ ਗਾਲ ਕੱਢੀ, ਕਹਿੰਦਾ ਤੁਸੀਂ ਅੰਦਰ ਕਿਵੇਂ ਆ ਗਏ, ਗੇਟ ਟੱਪ ਕੇ ਅੰਦਰ ਕਿਵੇਂ ਆ ਜਾਓਗੇ ਤੁਸੀਂ, ਗਾਲ ਕੱਢੀ। ਮੈਂ ਯਾਰ ਤੂੰ ਗਾਲ ਗਾ ਤੋਂ ਕੱਢਦਾ ਵੀ ਇੰਨੇ ਬੰਦੇ ਬਾਹਰ ਖੜੇ ਆ ਤੇ ਤੂੰ ਗੇਟ ਹੀ ਖੋਲਣਾ, ਮੈਂ ਕਿੱਡਾ ਕੰਮ ਆ, ਤੇ ਉਹ ਜੀ ਗਾਲ ਕੱਢ ਕੇ ਭੱਜ ਲਿਆ ਜੀ, ਭੱਜ ਲਿਆ। ਤਾਂ ਜੀ ਉਧਰੋਂ ਪੰਜਾਬ ਮੈਡੀਕਲ ਲਈ ਉਹਨੂੰ ਅਸੀਂ ਮੈਂ ਮਗਰ ਜਾ ਕੇ ਨਾ ਉਹਨੂੰ ਫੜ ਲਿਆਂਦਾ ਜੀ, ਫੜ ਕੇ ਲੈ ਕੇ ਉਹਨੂੰ ਕਿਹਾ ਵੀ ਆਹ ਗੇਟ ਖੋਲਦੇ, ਚੇਅਰਮੈਨ ਵਾਲਾ ਦਫ਼ਤਰ ਖੋਲਦੇ ਵੀ ਅਸੀਂ ਉੱਥੇ ਬਹਿ ਕੇ ਗੱਲਬਾਤ ਕਰਨੀ ਆ। ਤੇ ਆਪਣਾ ਉਹਨੇ ਉਹ ਤਾਂ ਕਹਿੰਦਾ ਜੀ ਖੁੱਲਾ ਵਾ, ਮੈਂ ਕਿਹਾ ਆਹ ਤਾਂ ਸਹੀ ਖੁੱਲਾ ਕਿੱਥੇ ਆ। ਉਹਨੇ ਜਦੋਂ ਕਿਹਾ ਵੀ ਆਹ ਤੇਰਾ, ਮੈਂ ਉਹਨੂੰ ਕਿਹਾ ਵੀ ਲੌਕ ਤਾਂ ਤੇਰਾ ਲਾਇਆ ਹੋਇਆ, ਝੂਠ ਬੋਲੀ ਜਾਂਦਾ, ਉਹ ਮੂੰਹ ਤੋਂ ਫੇਰ ਪੁੱਠਾ ਬੋਲਿਆ, ਫੇਰ ਗਾਲ ਕੱਢ, ਪਹਿਲੀ ਤਾਂ ਅਸੀਂ ਸੁਣ ਲਈ ਚੁੱਪ ਕਰਕੇ, ਉਹਨੇ ਦੁਬਾਰਾ ਕੱਢੀ, ਮੈਂ ਉਹਦੇ ਮਾਰਿਆ ਜੀ ਵੀ ਤੂੰ ਗਾਲ ਕੱਢਣ ਵਾਲਾ ਕੌਣ ਆ ਯਾਰ, ਸਾਨੂੰ ਜੀ 20 ਬੰਦੇ ਖੜੇ ਆ, ਅਸੀਂ ਤੂੰ ਚੌਂਕੀਦਾਰ ਆ, 20 ਪਿੰਡਾਂ ਦੇ ਸਰਪੰਚ ਖੜੇ ਆ ਤੇ ਤੂੰ ਫੁੱਦੂ ਹੀ ਸਮਝਦਾ ਸਾਰਿਆਂ ਨੂੰ। ਤੇ ਫੇਰ ਉਹਨੇ ਜੋ ਗੇਟ ਖੋਲਤਾ, ਉਹਦਾ ਮੱਥਾ ਵੱਜਿਆ ਉਹਦੇ ਚ ਜਾਲੀ ਚ, ਜਦੋਂ ਮੈਂ ਮਾਰਿਆ ਨਾ ਉਹਦੇ, ਉਹਦਾ ਮੱਥਾ ਵੱਜਿਆ। ਨਹੀਂ ਉਹਦੇ ਉਹ ਕਹਿੰਦਾ ਜੀ ਉਹਦੇ ਦੱਸਣ ਮੁਤਾਬਕ ਵੀ ਕੜਾ ਮਾਰਿਆ ਗਿਆ, ਮਿੱਥੇ ਮਾਰਿਆ ਗਿਆ ਵੀ ਮੇਰੇ ਮੱਥੇ ਚ ਮਾਰ ਦੇ ਟਾਰਗੇਟ ਦੇ ਨਾਲ ਜੀ ਕੜਾ ਮਾਰਿਆ ਗਿਆ, ਕੈਮਰੇ ਲੱਗਿਆ ਜੀ ਉੱਥੇ ਜੀ। ਇੱਕ ਮੈਨੂੰ ਗੱਲ ਦੱਸਿਓ ਭਾਜੀ, ਤੁਸੀਂ ਸਰਪੰਚ ਹੋ ਕਿ ਤੁਹਾਡੀ ਪਤਨੀ ਸਰਪੰਚ ਆ? ਮੇਰੀ ਜੀ ਪਤਨੀ ਸਰਪੰਚ ਆ, ਮੈਂ ਸਾਬਕਾ ਸਰਪੰਚ ਆ। ਤੁਸੀਂ ਸਾਬਕਾ ਸਰਪੰਚ, ਫਿਰ ਤੁਹਾਡੀ ਉੱਥੇ ਮੀਟਿੰਗ ਕਿਹੜੀ ਸੀ ਭਾਜੀ? ਮੇਰੀ ਮੀਟਿੰਗ ਨਹੀਂ ਸੀ, ਮੈਂ ਪੈਸੇ ਫੜਾਉਣ ਗਿਆ ਸੀਗਾ ਜੀ ਜੀ, ਵਕੀਲ ਕਰਨ ਦੇ ਲਈ ਨਾ, ਜਿਹੜਾ ਇਹਨਾਂ ਨੇ ਚੰਡੀਗੜ੍ਹ ਉਹ ਕਰਨਾ ਵਾ ਆਪਣਾ ਵਕੀਲ ਕਰਨਾ, ਕੇਸ ਲਾਉਣਾ ਵਾ। ਮੈਂ ਜਿਹੜੀ ਮੇਰੀ ਵਾਈਫ ਨੇ ਲਿਖਤਾ ਸੀਗਾ ਲੈਟਰ, ਉਹ ਮਤਲਬ ਉਹ ਫੜਾ ਕੇ ਆਉਣਾ ਸੀਗਾ ਤੇ ਪੈਸੇ ਜੋ ਇਹਨਾਂ ਨੇ ਲਾਉਣਾ ਸੀ। ਯਾਰ ਮਾਫੀ ਚਾਹੁੰਦਾ, ਮੈਂ ਇੱਕ ਸਵਾਲ ਕਰਨਾ ਚਾਹੁੰਦਾ ਸੀ ਕਿ ਤੁਹਾਨੂੰ ਨਹੀਂ ਲੱਗਦਾ ਕਿ ਪੰਚਾਇਤਾਂ ਭੰਗ ਹੋਣ ਦਾ ਗੁੱਸਾ ਤੁਸੀਂ ਇੱਕ ਸੇਵਾਦਾਰ ਤੇ ਲਾਇਆ ਗਿਆ? ਬਿਲਕੁਲ ਗਲਤ ਹੈ ਜੀ ਜੀ, ਸੇਵਾ। ਹੁਣ ਤੁਸੀਂ ਆਪ ਦੱਸੋ ਜੀ, ਜੇ ਕੋਈ ਬੰਦਾ, ਜੇ ਜੇ ਸ਼ਨਿਚਰਵਾਰ ਦਾ ਟਾਈਮ ਆ ਜੀ, ਫਿਰ 7-8 ਸੈਕਟਰੀ ਤੇ ਉੱਥੇ ਅੰਦਰ ਹੋਰ ਬੰਦੇ ਕੀ ਕਰ ਰਹੇ ਨੇ? ਜੇ ਛੁੱਟੀ ਤਾਂ ਛੁੱਟੀ ਸਾਰਿਆਂ ਲਈ ਹੈ ਜੀ, ਫਿਰ ਲੌਕ ਹੀ ਕਿਉਂ ਖੋਲਿਆ ਜੀ? ਭਾਜੀ ਕਹੋ, ਮੈਂ ਹੋਰ ਤੁਹਾਨੂੰ ਸਵਾਲ ਕਰ ਲੈਣਾ, ਬੈਂਕਾਂ 4 ਵਜੇ ਕੈਸ਼ ਲੈਣਾ ਬੰਦ ਕਰ ਦਿੰਦੀਆਂ, ਪਰ ਬੈਂਕਾਂ ਦੇ ਮੁਲਾਜ਼ਮ ਅੰਦਰ 8 ਵਜੇ ਤੱਕ ਬੈਠੇ ਰਹਿੰਦੇ ਆ, ਉਹਨਾਂ ਦਾ ਰੂਲ ਆ, ਉਹ ਵੀ ਰੋਸ ਪ੍ਰਗਟ ਕਰ ਸਕਦੇ ਵੀ ਭਾਈ ਮੈਂ ਘਰੇ ਬਾਹਰ ਜਿੰਦਾ ਲਾਤਾ, ਰੂਲ ਆ ਜੀ ਉਹਨਾਂ ਦਾ, ਠੀਕ ਹੈ। ਪਰ ਹਰੇਕ ਦਫ਼ਤਰ ਦੇ ਬਕਰ ਵੀਡੀਓ ਪੀ ਸਾਹਿਬ ਨੇ ਮੈਂ ਗੱਲਬਾਤ ਕੀਤੀ, ਉਹਨੇ ਕਿਹਾ ਵੀ ਛੁੱਟੀ ਵਾਲੇ ਦਿਨ ਹੈ, ਇਹਨਾਂ ਨੇ ਗੁੰਡਾਗਰਦੀ ਮੇਰੇ ਕੰਧਾ ਟੱਪ ਕੇ ਅੰਦਰ ਆ ਕੇ ਗੁੰਡਾਗਰਦੀ ਕੀਤੀ। ਭਾਈ ਜੀ ਰੂਲ ਸਾਰਿਆਂ ਲਈ ਇੱਕ ਹੋਣਾ ਚਾਹੀਦਾ ਨਾ, ਇੱਕ ਪਾਸੇ ਤਾਂ ਬੰਦੇ ਆਉਂਦੇ ਆ, ਕੰਮ ਕਰ ਰਹੇ ਨੇ, ਸਾਰਾ ਕੁਛ ਕਰ ਰਹੇ ਨੇ ਜੀ, ਜੇ ਜੇ ਸਰਪੰਚ ਉੱਥੇ, ਸਾਨੂੰ ਕਿਹੜਾ ਜੀ ਕੋਈ ਲਿਖਤੀ ਰੂਪ ਚ ਦਿੱਤਾ ਆਇਆ ਵਾ ਜਾਂ ਕੋਈ ਲੈਟਰ ਆਈ ਹੋਵੇ ਪੰਚਾਇਤਾਂ ਭੰਗ, ਇੱਕ ਸੋਸ਼ਲ ਮੀਡੀਆ ਤੇ ਉਹ ਸੀਗਾ ਜੀ, ਪਰ ਲੈਟਰ ਤਾਂ ਸਾਨੂੰ ਕੋਈ ਨੀ ਦਿੱਤਾ ਜੀ ਲਿਖਤੀ ਰੂਪ ਚ ਸਾਡੇ ਘਰੇ, ਅੱਜ ਹਜੇ ਤੱਕ ਵੀ ਨੀ ਆਇਆ ਕੋਈ ਸਰਪੰਚਾਂ ਨੂੰ ਜੀ। ਜਾਣੀ ਕਿ ਤੁਸੀਂ ਕੋਈ ਮੰਗ ਪੱਤਰ ਨਹੀਂ ਦੇਣਾ ਆਏ ਸੀ, ਤੁਸੀਂ ਦੱਸਿਆ ਕਿ ਤੁਹਾਡੀ ਮੀਟਿੰਗ ਸੀਗੀ? ਮੀਟਿੰਗ ਸੀ ਜੀ, ਕੋਈ ਮੰਗ ਪੱਤਰ ਨਹੀਂ, ਸਨਿਚਰਵਾਰ ਮੰਗ ਪੱਤਰ ਕਾਹਦਾ ਦੇਣਾ ਜੀ, ਵੀਡੀਓ ਸਾਹਿਬ ਤਾਂ ਹੈ ਹੀ ਨਹੀਂ ਸੀਗੇ।
ਜੀ ਨਾਲੇ ਉਹਦੇ ਵਿੱਚ ਵੀਡੀਓ ਪੀ ਦਾ ਕੋਈ ਰੋਲ ਹੀ ਨਹੀਂ, ਜੇਕਰ ਮੰਗ ਨਹੀਂ ਜੀ ਪੱਤਰ ਜਾਂ ਬਿਲਕੁਲ ਸਰਕਾਰ ਨੂੰ ਦਿੱਤਾ ਜਾਂਦਾ, ਨਹੀਂ ਜੀ ਮੰਗ ਪੱਤਰ ਨਹੀਂ ਸੀਗਾ ਜੀ, ਉਹ ਮੀਟਿੰਗ ਸੀਗੀ ਇੱਕ ਮੀਟਿੰਗ 'ਚ ਉਹਨਾਂ ਨੇ ਕਿਹਾ ਸੀਗਾ ਵੀ ਆਪਾਂ ਆਪਣੇ ਲੈਟਰ ਪੈਡਾਂ ਤੇ ਨਾ ਲਿਖ ਕੇ ਲਿਆਇਓ ਪਰ ਜਿਹੜੀ ਮਾਫੀ ਚਾਹੁੰਦਾ ਇੱਕ ਤੁਸੀਂ ਖਬਰ ਲਿਖਵਾਈ ਅਖਬਾਰ ਤੇ, ਉਹਦੇ ਵਿੱਚ ਤੁਸੀਂ ਇਹੀ ਲਿਖਿਆ ਪੰਚਾਇਤਾਂ ਭੰਗ ਕਰਨ ਦੇ ਮਤਾ ਪਾ ਕੇ ਤੁਸੀਂ ਮੰਗ ਪੱਤਰ ਦੇਣ ਆਏ ਸੀ। ਮੰਗ ਪੱਤਰ ਜੀ ਪ੍ਰਧਾਨ ਨੂੰ ਦੇਣ ਆਏ ਸੀਗੇ ਜੀ, ਜਿਹੜਾ ਸਾਡੇ ਸਰਪੰਚ ਜ਼ਿਲ੍ਹਿਆਂ ਦੇ ਪ੍ਰਧਾਨ ਨੇ, ਉਹਨਾਂ ਨੇ ਚੰਡੀਗੜ੍ਹ ਜਾਣਾ ਸੀਗਾ ਮੰਡੇ, ਸੋਮਵਾਰ ਵਰਕਿੰਗ ਡੇ ਸੀ, 14 ਤਰੀਕ ਦਾ 15 ਤਰੀਕ ਦਾ ਫਿਰ ਗਣਤੰਤਰ ਦਿਵਸ ਸੀਗਾ, ਫਿਰ ਛੁੱਟੀ ਸੀਗੀ, 14 ਤਰੀਕ ਨੂੰ ਉਹਨਾਂ ਨੇ ਜਾਣਾ ਸੀਗਾ, ਇਸ ਲਈ ਉਹਨਾਂ ਨੇ ਸ਼ਨਿਚਰਵਾਰ ਨੂੰ ਐਮਰਜੈਂਸੀ ਸਾਨੂੰ ਬੁਲਾਇਆ ਸੀਗਾ। ਉਹ ਜਿਹੜੇ ਮੰਗ ਪੱਤਰ ਸੀ ਜਾਂ ਮਤੇ ਸੀ ਉਹ ਅਸੀਂ ਪ੍ਰਧਾਨ ਜੀ ਦਿਵਸ ਸੀਗਾ, ਫਿਰ ਛੁੱਟੀ ਸੀਗੀ, 14 ਤਰੀਕ ਨੂੰ ਉਹਨਾਂ ਨੇ ਜਾਣਾ ਸੀਗਾ, ਇਸ ਲਈ ਉਹਨਾਂ ਨੇ ਸ਼ਨਿਚਰਵਾਰ ਨੂੰ ਐਮਰਜੈਂਸੀ ਸਾਨੂੰ ਬੁਲਾਇਆ ਸੀਗਾ। ਉਹ ਜਿਹੜੇ ਮੰਗ ਪੱਤਰ ਸੀ ਜਾਂ ਮਤੇ ਸੀ ਉਹ ਅਸੀਂ ਪ੍ਰਧਾਨ ਜੀ ਦਿਵਸ ਸੀਗਾ, ਫਿਰ ਛੁੱਟੀ ਸੀਗੀ, 14 ਤਰੀਕ ਨੂੰ ਉਹਨਾਂ ਨੇ ਜਾਣਾ ਸੀਗਾ, ਇਸ ਲਈ ਉਹਨਾਂ ਨੇ ਸ਼ਨਿਚਰਵਾਰ ਨੂੰ ਐਮਰਜੈਂਸੀ ਸਾਨੂੰ ਬੁਲਾਇਆ ਸੀਗਾ। ਉਹ ਜਿਹੜੇ ਮੰਗ ਪੱਤਰ ਸੀ ਜਾਂ ਮਤੇ ਸੀ ਉਹ ਅਸੀਂ ਪ੍ਰਧਾਨ ਜੀ ਦਿਵਸ ਸੀਗਾ, ਫਿਰ ਛੁੱਟੀ ਸੀਗੀ, 14 ਤਰੀਕ ਨੂੰ ਉਹਨਾਂ ਨੇ ਜਾਣਾ ਸੀਗਾ, ਇਸ ਲਈ ਉਹਨਾਂ ਨੇ ਸ਼ਨਿਚਰਵਾਰ ਨੂੰ ਐਮਰਜੈਂਸੀ ਸਾਨੂੰ ਬੁਲਾਇਆ ਸੀਗਾ। ਉਹ ਜਿਹੜੇ ਮੰਗ ਪੱਤਰ ਸੀ ਜਾਂ ਮਤੇ ਸੀ ਉਹ ਅਸੀਂ ਪ੍ਰਧਾਨ ਜੀ ਦਿਵਸ ਸੀਗਾ, ਫਿਰ ਛੁੱਟੀ ਸੀਗੀ, 14 ਤਰੀਕ ਨੂੰ ਉਹਨਾਂ ਨੇ ਜਾਣਾ ਸੀਗਾ, ਇਸ ਲਈ ਉਹਨਾਂ ਨੇ ਸ਼ਨਿਚਰਵਾਰ ਨੂੰ ਐਮਰਜੈਂਸੀ ਸਾਨੂੰ ਬੁਲਾਇਆ ਸੀਗਾ। ਉਹ ਜਿਹੜੇ ਮੰਗ ਪੱਤਰ ਸੀ ਜਾਂ ਮਤੇ ਸੀ ਉਹ ਅਸੀਂ ਪ੍ਰਧਾਨ ਜੀ ਦਿਵਸ ਸੀਗਾ, ਫਿਰ ਛੁੱਟੀ ਸੀਗੀ, 14 ਤਰੀਕ ਨੂੰ ਉਹਨਾਂ ਨੇ ਜਾਣਾ ਸੀਗਾ, ਇਸ ਲਈ ਉਹਨਾਂ ਨੇ ਸ਼ਨਿਚਰਵਾਰ ਨੂੰ ਐਮਰਜੈਂਸੀ ਸਾਨੂੰ ਬੁਲਾਇਆ ਸੀਗਾ। ਉਹ ਜਿਹੜੇ ਮੰਗ ਪੱਤਰ ਸੀ ਜਾਂ ਮਤੇ ਸੀ ਉਹ ਅਸੀਂ ਪ੍ਰਧਾਨ ਜੀ ਦਿਵਸ ਸੀਗਾ, ਫਿਰ ਛੁੱਟੀ ਸੀਗੀ, 14 ਤਰੀਕ ਨੂੰ ਉਹਨਾਂ ਨੇ ਜਾਣਾ ਸੀਗਾ, ਇਸ ਲਈ ਉਹਨਾਂ ਨੇ ਸ਼ਨਿਚਰਵਾਰ ਨੂੰ ਐਮਰਜੈਂਸੀ ਸਾਨੂੰ ਬੁਲਾਇਆ ਸੀਗਾ। ਉਹ ਜਿਹੜੇ ਮੰਗ ਪੱਤਰ ਸੀ ਜਾਂ ਮਤੇ ਸੀ ਉਹ ਅਸੀਂ ਪ੍ਰਧਾਨ ਜੀ ਦਿਵਸ ਸੀਗਾ, ਫਿਰ ਛੁੱਟੀ ਸੀਗੀ, 14 ਤਰੀਕ ਨੂੰ ਉਹਨਾਂ ਨੇ ਜਾਣਾ ਸੀਗਾ, ਇਸ ਲਈ ਉਹਨਾਂ ਨੇ ਸ਼ਨਿਚਰਵਾਰ ਨੂੰ ਐਮਰਜੈਂਸੀ ਸਾਨੂੰ ਬੁਲਾਇਆ ਸੀਗਾ। ਉਹ ਜਿਹੜੇ ਮੰਗ ਪੱਤਰ ਸੀ ਜਾਂ ਮਤੇ ਸੀ ਉਹ ਅਸੀਂ ਪ੍ਰਧਾਨ ਜੀ ਦਿਵਸ ਸੀਗਾ, ਫਿਰ ਛੁੱਟੀ ਸੀਗੀ, 14 ਤਰੀਕ ਨੂੰ ਉਹਨਾਂ ਨੇ ਜਾਣਾ ਸੀਗਾ, ਇਸ ਲਈ ਉਹਨਾਂ ਨੇ ਸ਼ਨਿਚਰਵਾਰ ਨੂੰ ਐਮਰਜੈਂਸੀ ਸਾਨੂੰ ਬੁਲਾਇਆ ਸੀਗਾ। ਉਹ ਜਿਹੜੇ ਮੰਗ ਪੱਤਰ ਸੀ ਜਾਂ ਮਤੇ ਸੀ ਉਹ ਅਸੀਂ ਪ੍ਰਧਾਨ ਜੀ ਦਿਵਸ ਸੀਗਾ, ਫਿਰ ਛੁੱਟੀ ਸੀਗੀ, 14 ਤਰੀਕ ਨੂੰ ਉਹਨਾਂ ਨੇ ਜਾਣਾ ਸੀਗਾ, ਇਸ ਲਈ ਉਹਨਾਂ ਨੇ ਸ਼ਨਿਚਰਵਾਰ ਨੂੰ ਐਮਰਜੈਂਸੀ ਸਾਨੂੰ ਬੁਲਾਇਆ ਸੀਗਾ। ਉਹ ਜਿਹੜੇ ਮੰਗ ਪੱਤਰ ਸੀ ਜਾਂ ਮਤੇ ਸੀ ਉਹ ਅਸੀਂ ਪ੍ਰਧਾਨ ਜੀ ਦਿਵਸ ਸੀਗਾ, ਫਿਰ ਛੁੱਟੀ ਸੀਗੀ, 14 ਤਰੀਕ ਨੂੰ ਉਹਨਾਂ ਨੇ ਜਾਣਾ ਸੀਗਾ, ਇਸ ਲਈ ਉਹਨਾਂ ਨੇ ਸ਼ਨਿਚਰਵਾਰ ਨੂੰ ਐਮਰਜੈਂਸੀ ਸਾਨੂੰ ਬੁਲਾਇਆ ਸੀਗਾ। ਉਹ ਜਿਹੜੇ ਮੰਗ ਪੱਤਰ ਸੀ ਜਾਂ ਮਤੇ ਸੀ ਉਹ ਅਸੀਂ ਪ੍ਰਧਾਨ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਸਰਪੰਚ ਸਾਹਿਬ? ਠੀਕ ਠਾਕ ਹੋ? ਠੀਕ ਹੈ ਵੀਰੇ। ਕੌਣ? ਪੱਤਰਕਾਰ ਨਸੀਬ ਵਿਰਕ ਗੱਲ ਕਰ ਰਿਹਾ ਸਰਪੰਚ ਸਾਹਿਬ। ਹਾਂਜੀ ਵੀਰੇ, ਹੁਕਮ ਕਰੋ। ਸਰਪੰਚ ਸਾਹਿਬ, ਇੱਕ ਨਾ ਸ਼ਨੀਵਾਰ ਨੂੰ ਤੁਸੀਂ ਬੀਡੀਪੀਓ ਦਫ਼ਤਰ ਆਏ ਸੀਗੇ ਜੀ। ਹਾਂਜੀ। ਤੇ ਉੱਥੇ ਇੱਕ ਮੁੰਡਾ ਜੀ 4 ਕਲਾਸ ਲੱਗਿਆ ਹੋਇਆ, ਕੁਲਦੀਪ ਸਿੰਘ। ਹਾਂਜੀ। ਉਹਦੀ ਕੁੱਟਮਾਰ ਹੋਈ ਸੀਗੀ ਜੀ। ਹਾਂਜੀ। ਤੇ ਉਹਨਾਂ ਨੇ ਸਾਨੂੰ ਪੱਖ ਦਿੱਤਾ ਸੀਗਾ ਜੀ, ਉਹਦੇ ਸੰਬੰਧ 'ਚ ਮੈਂ ਤੁਹਾਨੂੰ ਫੋਨ ਲਾਉਂਦਾ ਸੀਗਾ ਜੀ। ਕੀ ਕਾਰਨ ਰਿਹਾ ਜੀ ਉਹਦੇ ਨਾਲ ਕੁੱਟ ਮਾਰਨ ਦਾ ਜੀ? ਵੀਰੇ, ਕੁੱਟ ਮਾਰਨ ਦਾ ਕੋਈ ਏਡਾ ਵੱਡਾ ਕਾਰਨ ਨਹੀਂ ਸੀਗਾ, ਕੁਛ ਨਹੀਂ ਸੀਗਾ ਜੀ। ਉਹ ਮੁੰਡੇ ਦਾ ਫੋਨ ਬੰਦ ਸੀ, ਸਰਪੰਚ ਘੱਟੋ ਘੱਟ ਨਹੀਂ ਦਾ 50, ਸਰਪੰਚ ਦੇ ਬਲਾਕ ਸਮਿਤੀ ਚੇਅਰਮੈਨ ਬਾਹਰ ਖੜਾ ਜੀ, ਤੇ ਅਸੀਂ ਬੜੇ ਆਦਰ ਸਤਿਕਾਰ ਨਾਲ ਫੋਨ ਲਾ ਰਹੇ ਸੀ, ਮੁੰਡੇ ਦਾ ਫੋਨ ਸੀ ਬੰਦ ਜੀ। ਅਸੀਂ ਗੇਟ ਤੋਂ ਹਾਕਾਂ ਹੁੱਕਾਂ ਮਾਰੀਆਂ, ਸੁਣੀਆਂ ਨੀ ਜੀ, ਤੇ BDPO ਸਾਹਿਬ ਨੂੰ ਫੋਨ ਲਾਇਆ। BDPO ਸਾਹਿਬ ਕਹਿੰਦੇ ਵੀ ਫੋਨ ਉਹਦਾ ਮੁੰਡੇ ਦਾ ਬੰਦ ਆਉਂਦਾ ਜੀ, ਗੱਲ ਕਰਾ ਦੋ, ਤੇ ਮੈਂ ਕਹਿ ਦਿੰਦਾ ਦਰਵਾਜ਼ਾ ਖੋਲ ਲੂਗਾ ਵੀ ਦਰਵਾਜ਼ਾ ਬੰਦ ਹੋਇਆ ਜੀ। ਤੇ BDPO ਸਾਹਿਬ ਕਹਿੰਦੇ ਵੀ ਅੱਜ ਛੁੱਟੀ ਆ, ਮੈਂ ਕਿਹਾ BDPO ਸਾਹਿਬ ਛੁੱਟੀ ਤਾਂ ਹੈਗੀ ਆ ਵੀ। ਚੇਅਰਮੈਨ ਸਾਹਿਬ ਕਹਿੰਦੇ ਵੀ ਅਸੀਂ ਸਲਾਹ ਦਿੱਤੀ ਸੀ ਵੀ ਸਾਡੀ ਸਰਪੰਚਾਂ ਦੀ ਤੇ ਬਲਾਕ ਸਮਿਤੀ ਮੈਂਬਰ ਦੀ ਮੀਟਿੰਗ ਆ ਜੀ, ਵੀ ਸਾਡਾ ਚੇਅਰਮੈਨ ਵਾਲਾ ਆਫਿਸ ਸਾਨੂੰ ਖੋਲ ਕੇ ਰੱਖਿਓ ਵੀ ਅਸੀਂ ਆਵਾਂਗੇ ਜੀ। ਚੇਅਰਮੈਨ ਸਾਹਿਬ ਦੀ ਵੀ ਇਹੀ ਸਟੇਟਮੈਂਟ ਸੀ ਵੀ ਮੈਂ ਮੁੰਡੇ ਨੂੰ ਉਹਨੂੰ ਜਿਹੜਾ ਸੇਵਾਦਾਰਾ ਫੋਨ ਲਾਇਆ ਸੀ ਵੀ ਵੱਡੇ ਵੀਰੇ ਆਫਿਸ ਖੋਲ ਕੇ ਰੱਖਿਓ ਵੀ ਅਸੀਂ ਆਵਾਂਗੇ ਜੀ, ਸਾਡੀ ਮੀਟਿੰਗ ਆ ਸਰਪੰਚਾਂ ਦੀ। ਅਸੀਂ 40 ਖੋਖੇ ਤੇ ਬੈਠੇ ਸੀ, 40-50 ਸਰਪੰਚ ਜੀ, ਤੇ ਅਸੀਂ ਬੈਠੇ ਇਸ ਕਰਕੇ ਸੀ ਵੀ ਜੋ ਸਰਕਾਰ ਦਾ ਪੈਗਾਮ ਆਇਆ ਸੀ ਉਸ ਦੇ ਰਿਗਾਰਡਿੰਗ ਵੀ ਆਪਣੇ ਕੋਲ 2 ਸਾਲ ਤੱਕ ਉਹਨਾਂ ਨੇ ਆਪਣੇ ਖਰਾਬ ਕਰਦੇ, 6 ਮਹੀਨੇ ਸਰਪੰਚ ਆ, ਪਹਿਲਾਂ ਪੰਜ ਹੋ ਗਏ, 2.5 ਸਾਲ ਮਿਲੇ ਆ ਵੀ ਆਪਾਂ ਕੁਛ ਨਾ ਕੁਛ ਹਾਈ ਕੋਰਟ ਪਟੀਸ਼ਨ ਕਰੀਏ ਜੀ। BDPO ਸਾਹਿਬ ਨਾਲ ਮੇਰੀ ਇਹ ਗੱਲਬਾਤ ਹੋਈ ਸੀ, ਮੈਂ ਕਿਹਾ BDPO ਸਾਹਿਬ ਮੈਨੂੰ ਪਤਾ ਲੱਗਿਆ ਵੀ ਤੁਹਾਨੂੰ ਤਾਂ ਤੁਸੀਂ ਗੇਟ ਲਾ ਲੇ ਵੀ ਧਰਨਾ ਲੱਗੂਗਾ ਜੀ, ਉਹ ਕਹਿੰਦੇ ਨਹੀਂ ਸਰਪੰਚ ਧਰਨੇ ਵਾਲੇ ਤਾਂ ਕੋਈ ਗੱਲ ਨਹੀਂ। ਮੈਂ ਕਿਹਾ ਵੀਰੇ ਜੇ ਤੁਹਾਨੂੰ ਇਹ ਲੱਗਦਾ ਵੀ ਸਾਡੇ 'ਚ ਵੀ ਇਹ ਗੱਲ ਆ ਵੀ ਇਹ 'ਚ BDPO ਦਾ ਜਾਂ MLA ਦਾ ਤਾਂ ਕੋਈ ਦੋਸ਼ ਨੀਗਾ, ਸਰਕਾਰ ਨੇ CM ਸਾਹਿਬ ਨੇ ਲਾਤੇ ਵੀ ਉਹ ਕਿਸ ਆਧਾਰ 'ਤੇ ਲਾਤੇ, ਕਿਵੇਂ ਲਾਤੇ, ਉਹ ਤਾਂ ਉਹਨਾਂ ਨਾਲ ਮਸਲਾ ਸਾਡੀ ਪੰਚਾਇਤ ਯੂਨੀਅਨ ਦੇਖੂਗੀ ਵੀ ਅਸੀਂ ਹਨਾ ਮੈਂ ਤੁਹਾਡੇ ਨਾਲ ਬੈਸਾਂਗੇ ਜਾਂ ਕਿਸੇ ਨਾਲ ਸਾਡਾ ਕੋਈ ਬੈਸਣ ਦਾ ਕੋਈ ਕਾਰਨ ਨਹੀਂ ਹੈਗਾ ਜੀ। ਤੇ ਫਿਰ ਉਸ ਤੋਂ ਬਾਅਦ ਚੇਅਰਮੈਨ ਸਾਹਿਬ ਗੇਟ ਟੱਪ ਕੇ ਅੰਦਰ ਚਲੇ ਗਏ, ਠੀਕ ਹੈ ਜੀ, ਮਗਰ ਹੀ ਮੈਂ ਚਲਿਆ ਗਿਆ ਜੀ। ਉਹ ਮੁੰਡਾ ਸੇਵਾਦਾਰ ਬੈਠਾ ਸੀ, ਮੈਂ ਕਿਹਾ ਵੀਰੇ ਤੇਰਾ ਫੋਨ ਬੰਦ ਹੋਦਾ ਵੀ ਗੇਟ ਮੰਨਦਾ, ਉਹ ਕਹਿੰਦਾ ਸਾਹਿਬ ਨਾਲ ਮੇਰੀ ਗੱਲ ਕਰਾ ਦੋ, ਮੈਂ BDPO ਸਾਹਿਬ ਨਾਲ ਗੱਲ ਕਰਾਤੀ ਜੀ, ਉਹ ਗੇਟ ਖੋਲਣ ਤੁਰ ਪਿਆ ਜੀ। ਉਧਰੋਂ ਵੀ ਸਾਡਾ ਕੁਲਦੀਪ ਸਰਪੰਚ ਸੀਗਾ ਜੀ, ਤੇ ਉਹ ਕਹਿੰਦਾ ਯਾਰ ਤੂੰ ਗੇਟ ਤਾਂ ਨਾ ਬੰਦ ਕਰ, ਜਾ ਤੈਨੂੰ ਪਤਾ ਵਾ ਵੀ 50 ਸਰਪੰਚ ਸੀ, 40 ਖੋਖੇ ਤੇ ਬੈਠੇ ਆ ਜੀ, ਵੀ ਅਸੀਂ ਕੋਈ ਚੱਕਣ ਥੋੜਾ ਲੱਗੇ ਆ ਵੀ ਅਸੀਂ ਸਾਡਾ ਚੇਅਰਮੈਨ ਵਾਲਾ ਦਫ਼ਤਰ ਖੋਲ ਦੋ, ਅਸੀਂ ਉੱਥੇ ਬਹਿ ਕੇ ਆਪਦੀ ਮੀਟਿੰਗ ਕਰਨੀ ਆ, ਸਾਰੇ ਸਰਪੰਚ ਸਾਹਿਬਾਨ ਆਉਂਦੇ ਨੇ ਜੀ।
ਵੀ ਕੋਈ ਏਡਾ ਮਸਲਾ ਹੈ ਨੀਗਾ ਵੀ ਤੂੰ ਹੁਕਮ ਦਾ ਭੱਬੂਆ, ਤੂੰ ਹੁਕਮ ਦੇ ਕਹਿਣ ਤੇ ਤੂੰ ਦਰਵਾਜ਼ਾ ਬੰਦ ਕਰ ਲਿਆ, ਅਸੀਂ ਤੇਰੀ ਸਾਹਿਬ ਨਾਲ ਗੱਲ ਕਰਾ ਲਈ, ਸਾਹਿਬ ਕਹਿੰਦੇ ਦਰਵਾਜ਼ਾ ਖੋਲੋ, ਗੱਲ ਖਤਮ ਜੀ। ਉਹਨੇ ਲੈਂਦੇ ਸਰ ਸਰਪੰਚ ਨੂੰ ਦੁਬਾਰਾ ਫੇਰ ਗਾਲ ਕੱਢੀ। ਠੀਕ ਆ ਜੀ, ਠੀਕ ਆ। ਸਰਪੰਚ ਨੇ ਉਹਨੂੰ ਫਿਰ ਤਾੜਿਆ, ਸਰਪੰਚ ਨੇ ਬਰਾਬਰ ਗਾਲ ਕੱਢ ਕੇ ਕਹਿੰਦਾ ਹੁਣ ਨਾ ਗਾਲ ਕੱਢੀ, ਕਹਿੰਦਾ ਵੀ ਕਾਕਾ ਵੀ ਤੂੰ ਤੇਰਾ ਕੋਈ ਹੱਕ ਨੀ ਬਣਦਾ ਗਾਲ ਕੱਢਣ ਦਾ, ਐਵੇਂ ਆਪਾਂ ਇੱਥੇ ਬੇਸੁਭ ਸਹੀ ਹੋਵਾਂਗੇ ਜੀ। ਤੇ ਉਹਨੇ ਵੀਰੇ ਫੇਰ ਗਾਲ ਕੱਢੀ ਤੇ ਸਰਪੰਚ ਨੇ ਇੱਕ ਹਲਕਾ ਜਿਹਾ ਤੱਫਾ ਮਾਰਤਾ, ਜਿਵੇਂ ਮੰਨ ਲਓ ਲਾ ਲਓ ਵੀ ਹੁਣ ਕੱਢ ਫਿਰ ਜੀ। ਆਹ ਗੱਲ ਹੋਈ ਆ, ਜਦੋਂ ਤੱਫਾ ਮਾਰਿਆ ਉਹਦਾ ਮੁੰਡਾ ਨਾ ਸਿਰ ਗ੍ਰਿਲ ਚ ਲੱਗਿਆ। ਠੀਕ ਆ ਜੀ। ਉਹ ਹਲਕਾ ਜਿਹਾ ਮਾੜਾ ਜਿਹਾ ਟੱਕ ਲੱਗਿਆ, ਉਹਨੂੰ ਮੈਂ ਬੜੇ ਬੜੇ ਪਿਆਰ ਨਾਲ ਬੁੱਕਲ ਚ ਲੈ ਕੇ ਫੇਰ ਕਿਹਾ, ਮੈਂ ਕਿਹਾ ਯਾਰ ਤੂੰ ਕਾਸਟ ਤੋਂ, ਸਾਰੇ ਸਰਪੰਚਾਂ ਨੇ ਕਿਹਾ ਵੀ ਤੂੰ ਕਾਸਟ ਤੋਂ ਵੈਸੇ ਹੀ ਜਾਂਦਾ, ਤੂੰ ਉਹ ਸਾਡਾ ਪੁਰਾਣਾ ਸੇਵਾਦਾਰ ਸੀਗਾ, ਉਹ ਬੜਾ ਵਧੀਆ ਨੇਕ ਇਨਸਾਨ ਸੀ, ਉਹਦਾ ਹੀ ਪੁੱਤ ਬੇਟਾ ਵਾ ਉਹ ਜੀ। ਤੇ ਫਿਰ ਇਹਨੂੰ ਵੀ ਬੜੇ ਪਿਆਰ ਨਾਲ ਕਿਹਾ, ਕੋਈ ਗੱਲ ਨੀ ਐਸੀ ਨੀ ਸੀ, ਬਾਅਦ ਵਿੱਚ ਬਿਲਕੁਲ ਸਹੀ ਸੀ, ਹੁਣ ਦਰਖਾਸਤ ਦਿੱਤੀ ਹੋਵੇ 3 ਦਿਨ ਬਾਅਦ ਤਾਂ ਪੱਤਰਕਾਰ ਸਾਹਿਬ ਸਾਨੂੰ ਉਸ ਬਾਰੇ ਕੋਈ ਜਾਣਕਾਰੀ ਨਹੀਂ। ਠੀਕ ਆ ਜੀ। ਤੇ ਇੱਕ ਨਾ ਉਹਦਾ ਉਹਦੇ ਦੱਸਣ ਮੁਤਾਬਕ ਉਹ ਕਹਿੰਦਾ ਜੀ ਮੇਰੇ ਸਿਰ 'ਚ ਤੁਸੀਂ ਕਹਿੰਦੇ ਹੋ ਗ੍ਰਿਲ ਵੱਜਿਆ ਜੀ, ਉਹ ਕਹਿੰਦਾ ਜੀ ਕੜਾ ਵੱਜਿਆ। ਵੀਰੇ ਕੈਮਰੇ ਸਾਰੇ ਵੀਡੀਓ ਦਫ਼ਤਰ 'ਚ ਲੱਗੇ ਨੇ ਜੀ, ਇਹ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ, ਸਾਰਾ ਵੀਡੀਓ ਦਫ਼ਤਰ ਕੈਮਰਾ ਨਾਲ ਲੈਸ ਆ ਜੀ, ਆਪਾਂ ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਆ ਜੀ। ਇੱਕ ਮੈਨੂੰ ਦੱਸਿਓ ਚੇਅਰਮੈਨ ਸਾਹਿਬ ਕਿਹੜੇ ਹਾਜ਼ਰ ਸੀਗੇ ਜੀ ਉੱਥੇ ਮੌਕੇ ਤੇ? ਚੇਅਰਮੈਨ ਬੂੜਾ ਜੀ? ਨਹੀਂ, ਉਹ ਬੂੜਾ ਸਿੰਘ ਜੀ ਆਪ ਚੇਅਰਮੈਨ ਆ ਕਿ ਉਹਨਾਂ ਦੀ ਵਾਈਫ ਆ ਜੀ? ਉਹਨਾਂ ਦੀ ਵਾਈਫ ਚੇਅਰਮੈਨ ਆ ਪਰ ਆਪ ਆਉਂਦੇ ਹੁੰਦੇ ਆ ਵਾਈਫ ਦੀ ਜਗ੍ਹਾ? ਨਹੀਂ ਵੀਰੇ, ਉਹਨਾਂ ਦੇ ਕੋਲ ਤਾਂ ਅਧਿਕਾਰ ਹੀ ਹੈ ਨਹੀਂ ਗਾ ਕੋਈ ਜੀ, ਉਹ ਆ ਕੇ ਇੱਥੇ ਵੀ ਮੀਟਿੰਗ ਨੂੰ ਅਟੈਂਡ ਕਰਨ, ਜਦੋਂ ਉਹਨਾਂ ਦੀ ਵਾਈਫ ਚੇਅਰਮੈਨ ਆ ਜੀ। ਵੀਰੇ ਚੇਅਰਮੈਨ ਤਾਂ ਉਹਦਾ, ਸਾਡਾ ਚੇਅਰਮੈਨ ਸਰਪੰਚਾਂ ਨਾਲ ਤਾਂ ਸਾਡਾ ਬਲਾਕ ਸਮਿਤੀ ਦਾ ਕੋਈ ਲੈਣ ਦੇਣ ਨਹੀਂ, ਪਹਿਲੀ ਗੱਲ ਤਾਂ ਇਹ ਜੀ, ਸਾਡੀ ਸਰਪੰਚ ਯੂਨੀਅਨ ਅਲੱਗ ਆ ਜੀ, ਠੀਕ ਆ। ਬੇਸਿਕਲੀ ਬਿਹਾਰੀ ਤੌਰ ਤੇ ਜੇ ਆਪਾਂ ਦੇਖੀਏ ਆਮ ਜਿੰਨੇ ਸਰਪੰਚਾਂ ਦੀਆਂ ਵਾਈਫਸ ਹੁੰਦੀਆਂ ਨੇ, ਠੀਕ ਆ, ਉਹ ਸਰਪੰਚ ਹੀ ਕਿਤੇ ਆਸੇ ਪਾਸੇ ਜਾਂਦੇ ਹੁੰਦੇ ਆ ਕਿਉਂਕਿ ਬੁੜੀਆਂ ਨੂੰ ਘਰੇ ਕੰਮ ਕਾਰ ਹੁੰਦਾ, ਚੇਅਰਮੈਨ ਵੀ ਆ ਮੁੰਡਾ ਆਪ ਹੀ ਬੁੜਾ ਆਪ ਆਉਂਦਾ, ਉਹਨਾਂ ਦੀ ਵਾਈਫ ਚੇਅਰਮੈਨ ਆ, ਉਹ ਘੱਟ ਆਉਂਦੇ ਹੁੰਦੇ ਆ ਜੀ। ਹਾਂ, ਤੁਸੀਂ ਵੀ ਵੀਰੇ, ਆਪਾਂ ਤੁਸੀਂ ਪੱਤਰਕਾਰ ਸਾਹਿਬ ਹੋ, ਆਪਾਂ ਬਿਹਾਰੀ ਗੱਲ ਕਰੀਏ, ਵੈਸੇ ਵੀ ਵੀਰੇ ਜੇ ਆਪਾਂ ਜਾਣੀਏ ਇਸ ਗੱਲ ਨੂੰ ਵੀ ਲੇਡੀਜ਼ ਘੱਟ ਜਾਂਦੀਆਂ ਹੁੰਦੀਆਂ ਕਿਉਂਕਿ ਘਰੇ ਰੋਟੀ ਟੋਕ ਦਾ ਕੰਮ ਕਾਫੀ ਜ਼ਿਆਦਾ ਹੁੰਦਾ। ਚਲੋ ਵੀਰ ਜੀ, ਇੱਕ ਮੇਰੀ ਗੱਲ ਆ ਨਾ, ਗੁੱਸਾ ਨਾ ਕਰਿਓ, ਤੇ ਜਿਹੜੀ ਆਪਾਂ ਬਿਹਾਰੀ ਗੱਲ ਹੀ ਕਰਦੇ ਆ, ਦੇਖੋ ਗੱਲ ਇਹ ਆ ਵੀ ਜਦੋਂ ਆਪਾਂ ਨੂੰ ਪਤਾ ਤੁਹਾਡੇ ਕਹਿਣ ਮੁਤਾਬਕ ਬਈ ਜਦੋਂ ਲੇਡੀਜ਼ ਨੂੰ ਘਰੇ ਕੰਮ ਆਉਂਦਾ, ਫਿਰ ਆਪਾਂ ਇਹਨਾਂ ਨੂੰ ਅਹੁਦੇਦਾਰੀਆਂ ਵਾਲੇ ਪਾਸੇ ਤੋਰੀਏ ਨਾ ਜੀ? ਵੀਰੇ, ਉਹ ਤਾਂ ਹੁਣ ਜਿਹੜੇ ਤੋਰਦੇ ਆਪਾਂ ਉਹਨਾਂ ਨੂੰ ਹੁਣ ਮੈਂ ਕੀ ਕਹਿ ਸਕਦਾ, ਮੈਂ ਤਾਂ ਖੁਦ ਨਹੀਂ ਨਹੀਂ ਚਲੋ ਮੈਂ ਵੈਸੇ ਗੱਲ ਕਰਦਾ ਤੁਹਾਡੇ ਨਾਲ, ਮੈਂ ਵੈਸੇ ਗੱਲ ਕਰਦਾ ਵੀ ਫਿਰ ਇਹਨਾਂ ਨੂੰ ਜਦੋਂ ਪਤਾ, ਹਾਂਜੀ, ਕਹਿੰਦਾ ਮੇਰੀ ਵਾਈਫ ਜਾਂ ਮੇਰੀ ਮਦਰ ਸਰਪੰਚ ਜਾਂ ਬਲਾਕ ਸਮਿਤੀ ਮੈਂਬਰ ਹੋਵੇ, ਆਪਾਂ ਤਾਂ ਭੇਜਾਂਗੇ, ਆਪਾਂ ਨੂੰ ਤਾਂ ਵੀਰੇ ਕੋਈ ਹੈ ਨੀਗਾ। ਵੈਸੇ ਮੈਂ ਚੰਡੀਗੜ੍ਹ ਤੋਂ ਪੜ੍ਹਿਆ ਹੋਇਆ, ਮੈਂ ਤਾਂ ਬੰਦੇ ਬੁੜੀ 'ਚ ਕਦੇ ਕੋਈ ਫਰਕ ਹੀ ਨਹੀਂ ਸਮਝਦਾ, ਆਪਣੀ ਵੈਸੇ ਥੋੜੀ ਜਿਹੀ ਨੈਰੋ ਮਾਈਂਡਡ ਹੁੰਦੀ ਆ, ਪਿੰਡਾਂ 'ਚ ਥੋੜੀ ਜਿਹੀ ਸੋਚ ਹੁੰਦੀ ਆ, ਉਹ ਸਮੇਂ ਸਾਰ ਬਦਲ ਰਹੀ ਆ ਕੋਈ। ਨਹੀਂ ਨਹੀਂ ਵੀਰੇ, ਕਾਨੂੰਨ ਜਿਹੜੇ ਲੀਗਲੀ ਤਰੀਕੇ ਨਾਲ ਆਪਾਂ ਗੱਲ ਕਰਦੇ ਹਾਂ, ਆਪਾਂ ਨੈਰੋ ਮਾਈਂਡ ਵਾਲੀ ਜਿਹੜੀ ਸੋਚ ਆ ਉਹਨੂੰ ਛੱਡ ਕੇ ਚੱਲੋ ਆਪਾਂ ਇੱਕ ਗੱਲ ਕਰਦੇ ਹਾਂ, ਆਪਾਂ ਲੀਗਲੀ ਤਰੀਕੇ ਨਾਲ ਕੀ ਉਹਨਾਂ ਕੋਲ ਅਧਿਕਾਰ ਹੈਗਾ ਜੀ ਵੀ ਕਿਸੇ ਦੀ ਕੁਰਸੀ ਤੇ ਆ ਕੇ ਬਹਿਣ ਦਾ ਜੀ? ਨਾ ਨਾ, ਨਹੀਂ ਚੇਅਰ ਤੇ ਕਿਸੇ ਦੇ ਨਹੀਂ ਬੈਠੇ, ਉਹਨਾਂ ਦੀ ਚੇਅਰ ਵੀ, ਜੇ ਆਪਾਂ ਉੱਥੇ ਵੀ ਕੈਮਰੇ ਲੱਗੇ ਹੋਏ ਆ, ਸਾਰੇ ਸਰਪੰਚ ਹਾਜ਼ਰ ਸੀ, ਚੇਅਰਮੈਨ ਆਪਣਾ ਬੂੜਾ ਮਤਲਬ ਕਰੇ ਵੀ ਆਪਣੇ ਉਹ ਵਾਈਫ ਦੀ ਚੇਅਰ ਤੇ ਨਹੀਂ ਬੈਠਿਆ, ਨਾ ਜੋ ਵਾਈਸ ਚੇਅਰਮੈਨ ਸੀਗੇ ਆਪਣੇ ਉਹਨਾਂ ਦੇ ਵਾਈਫ ਸੀਗੇ ਆਪਣਾ ਚਿੱਤਾਬਾਈ ਸੀਗਾ ਜਨੇਤਪੁਰੇ ਤੋਂ, ਨਾ ਕੋਈ ਉਹਨਾਂ ਦੀ ਚੇਅਰ ਤੇ ਬੈਠਿਆ, ਅਜੇ ਤਾਂ ਕੋਈ ਬੈਠੇ ਨਹੀਂ ਕਦੇ। ਨਹੀਂ ਨਹੀਂ ਮੈਂ ਚੇਅਰ ਸੀਵਰੇ, ਤੁਸੀਂ ਬਿਲਕੁਲ ਸਹੀ ਹੋ ਇਸ ਗੱਲ ਤੇ, ਆਪਾਂ ਤਾਂ ਆਪਣੀ ਇਸ ਚੀਜ਼ ਦੇ ਹੱਕਦਾਰ ਚ ਹੈਗੇ, ਪਰ ਮੈਂ ਵੈਸੇ ਜਿਵੇਂ ਆਮ ਲੋਕਾਂ ਦੀ ਸੋਚ ਸੋਚਦਾ, ਕਿਉਂਕਿ ਮੈਂ 2012 ਤੋਂ ਵੀਰੇ ਮੇਰੀ ਹਾਇਰ ਐਜੂਕੇਸ਼ਨ ਚੰਡੀਗੜ੍ਹ ਦੀ ਆ, ਮੇਰਾ ਇਲੈਕਸ਼ਨ ਵੇਲੇ ਪਿੰਡ ਆਇਆ ਸੀਗਾ, ਪਰ ਜਦੋਂ ਹੁਣ ਸਰਪੰਚੀਆਂ ਪੰਚੀਆਂ ਚ ਆਪਾਂ ਲੋਕਾਂ ਚ ਵਿਚਰਦੇ ਆ ਜਾਂਦੇ ਆਉਂਦੇ ਆ, ਉਦੋਂ ਅਕਸਰ ਇਹੀ ਗੱਲਾਂ ਕਰਦੇ ਆ ਵੀ ਵਾਈਫ ਵੀ ਘੱਟ ਆ ਸਕਦੇ ਆ, ਉਹ ਇਹੀ ਤਾਂ ਗੱਲ ਮੈਂ ਤਾਂ ਜੋ ਲੋਕਾਂ ਦੀ ਸੋਚ ਆ ਮੈਂ ਤਾਂ ਤੁਹਾਨੂੰ ਉਹ ਦੱਸੀ ਆ, ਠੀਕ ਆ। ਜੇ ਮੇਰੀ ਵਾਈਫ ਹੁੰਦੇ ਤਾਂ ਮੋਸਟ ਵੈਲਕਮ, ਉਹ ਜਾਂਦੇ ਆਪਦਾ ਦਫ਼ਤਰ ਬੈਠਦੇ ਹੀ, ਮੇਰੀ ਮਦਰ ਹੁੰਦੇ ਤਾਂ ਬੈਠਦੇ, ਨੋ ਜੀ। ਤੇ ਇੱਕ ਗੱਲ ਹੋਰ ਜੀ ਸਰਪੰਚ ਸਾਹਿਬ, ਜਦੋਂ ਵੀਡੀਓ ਸਾਹਿਬ ਨਾਲ ਸਾਡੇ ਗੱਲ ਹੋ ਚੁੱਕੀ ਆ ਇਸ ਟੌਪਿਕ ਤੇ, ਤੇ ਕਿਉਂਕਿ ਅਸੀਂ ਖਬਰ ਭੇਜਣੀ ਸੀ, ਉਹਨਾਂ ਦਾ ਪੱਖ ਲੈਣਾ ਵੀ ਜ਼ਰੂਰੀ ਸੀ, ਉਹ ਕਹਿੰਦੇ ਵੀ ਆਲਰੇਡੀ ਮੈਂ ਸਰਪੰਚ ਸਾਹਿਬ ਨੂੰ ਵੀ ਸਾਰੇ ਸਰਪੰਚਾਂ ਨੂੰ ਤੁਸੀਂ ਗੱਲ ਕੀਤੀ, ਜਾਂ ਕੁਲਦੀਪ ਗਰੇ ਉਹ ਆਪਣੇ ਹੈਗੇ ਸਿੱਧਵਾਂ ਵਾਲੇ, ਉਹਨਾਂ ਨੇ ਗੱਲਬਾਤ ਕੀਤੀ, ਕਿਸੇ ਨੇ ਵੀ ਕੀਤੀ, ਉਹ ਕਹਿੰਦੇ ਮੈਂ ਇਹਨਾਂ ਨੂੰ ਕਹਿ ਚੁੱਕਿਆ ਸੀਗਾ ਵੀ ਜਦੋਂ ਯਾਰ ਵੀ ਸਰਪੰਚ ਵੀ ਪੰਚਾਇਤਾਂ ਭੰਗ ਹੋ ਗਈਆਂ ਵੀ ਹੁਣ ਇੱਥੇ ਬਈ ਅਸੀਂ ਖੋਲ ਨਹੀਂ ਸਕਦੇ, ਵੈਸੇ ਵੀ ਛੁੱਟੀ ਸੀ ਉਸ ਦਿਨ। ਨਹੀਂ ਨਹੀਂ, ਵੀਡੀਓ ਸਾਹਿਬ ਦੀ ਕਿਸੇ ਹੋਰ ਨਾਲ ਗੱਲ ਹੋਈ ਹੋਵੇ ਤਾਂ ਮੈਨੂੰ ਜਾਣਕਾਰੀ ਨਹੀਂ, ਠੀਕ ਆ। ਆਪਾਂ ਨਾਨਕ ਸਰ ਨੂੰ, ਬਾਬਾ ਨਾਨਕ ਸਿੰਘ ਨੂੰ ਮੰਨਦੇ ਆ, ਮਹਾਰਾਜ ਨੂੰ ਜਾਣ ਦੇਣੀ ਆ, ਉਹਨਾਂ ਨੂੰ ਕਹਿ ਦੋ ਵੀਡੀਓ ਸਾਹਿਬ ਨੂੰ ਜੇ ਮੈਨੂੰ ਕੋਈ ਇਹੋ ਜਿਹੀ ਗੱਲ ਕਹੀ ਹੋਵੇ, ਮਹਾਰਾਜ ਗੁਰਦੁਆਰੇ ਚੜ੍ਹ ਜਾਓ, ਮੇਰੇ ਨਾਲ ਤਾਂ ਕੋਈ ਐਸੀ ਵੈਸੀ ਗੱਲ ਹੀ ਨਹੀਂ। ਨਹੀਂ ਵੀਰੇ, ਮੈਂ ਪਹਿਲਾਂ ਹੀ ਤੁਹਾਨੂੰ ਕਹਿ ਕੇ ਹਟਿਆ ਵੀ ਤੁਹਾਡੀ ਕਿਸੇ ਸਰਪੰਚ ਨਾਲ ਗੱਲ ਹੋਈ ਸੀ ਉਹਨਾਂ ਦੀ। ਨਹੀਂ ਵੀਰੇ, ਮੈਨੂੰ ਉਸ ਬਾਰੇ ਜਾਣਕਾਰੀ ਨਹੀਂ, ਉਹ ਕਿਹੜੇ ਸਰਪੰਚ ਨਾਲ ਹੋਈ ਸੀ ਉਹ ਵੀਡੀਓ ਸਾਹਿਬ ਨੂੰ